हाँ जी चोबरो सत श्री अकाल नमस्कार ते अस्सलाम वालेकुम भाई की हाल चाल आ सैट हो ते अपना ड्राइवर जट भी भाई मुड़ो पूरा वधिया ते अपना भाई आ गड्डी देखो भाई अपनी बलेरो गड्डी किधर लई फिरदा है यार पत्थरां विच ते पिछले एपीसोड विच मुड़ो तुहानू पता ही आपां की कीता सी नवां शोरूम खोलिया सी ते शोरूम दा काम बाबे दी कृपा नाल बड़ा सोहना चलिया भाई जिदा तुसीं देख ही सकदे आ पहली गड्डी अपने नूं फरारी आ गई सी भाई ते अज बैनी जट दा मैनूं हुणे हुणे फोन आया मैं तां इधर गेड़ी लाउण निकलिया सी अपनी बलेरो नाल भाई पर बलेरो ते आप टायर चेंज करते से भाई वधिया लगती है ना बलेरो बोले यार नहीं रीसा सोहनी लगती है बाबे इतने टायर पहला दूजे पाए होंगे सी पर मैं हाँ टायर चेंज कराते घेंट लगती है पर ऑफ रोडिंग जी कर निकलिया सी मैं क्या चलो कोई चक्कर नहीं जाने तो मैंने बैनी जट का भाई फोन आ गया बैनी जट कहता चोबरा तो बैनी जट नूं भाई एक मैं होर गल कही सी वह भी तुहानूं लग जू पता पर पहला ना मैं आ गड्डी इतों कढ लैन दो तुहानूं दस दे क्योंकि मैनू लगता अरे भाई थोड़ी नूं गड्डी दे टायर नहीं लगते थले करता उही काम वेट गाइस जोर जार लाउणा पैणा निकल गई मुंडे नहीं रिसा ते अज दा मुद्दा भाई तुहानूं दस दे आ गल हैगी है अपने दो तीन काम आ गए अज भाई फ्रेंकली जट ने मुंडे नवा ट्रैक्टर लै लिया न्यू हॉलैंड जिहड़ा उहने नवा नहीं लिया भाई जिहड़ा उहने पुराना भेजिया सी ना मॉडीफाई करना उहदा भी डन हो गया ते उहने मैनूं चैलेंज दित्ता भाई चैलेंज उहने मैनूं इह दित्ता कि तूं अपना स्वराज 855 जिहड़ा भाई अपना झोटा गा तुहानूं पता ही आ ना सारिआं नूं ते ओह मैं बैनी जट कोल छड्डिया भाई अपना स्वराज ते उहनूं भी थोड़ी जिही आपां मोडीफिकेशन कीती आ उह तुहानूं दस दांगे पर उस तों पहलां भाई जिहड़ी फरारी अपनी एक्सीडेंट नहीं होया सी फरारी दा भाई कुड़ी दी उह गड्डी आपां उहदी छड्ड के आउणी आ भाई उहदे घरे क्योंकि उह गड्डी ठीक हो गई आ ते बाबा रखे सुख चंगे पैसे आपां नूं मिलणगे भाई बैग बूग आपां लै जाणा ड्राइवर जट ने ते उदू बाद च आपां भाई अपने फ्रेंकली जट दा ट्रैक्टर देखण जावांगे ते ट्रैक्टर नाल टोचर पाउणा भाई आपां अपने स्वराज 855 6x6 झोटे दा भाई हुण जिहनूं नहीं पता उह ट्रैक्टर दा उह ट्रैक्टर च थोड़ी जिही आपां मोडीफिकेशन कीती आ रंग उहदा भाई मैं कहा काला शाह काले नालों भी काला काला कीता पिया भाई तुहानूं लग गया ना पता इह आ गया अपना गैरज ओ थोड़ी ओ थोड़ा नखरा ओए थोड़ा बेड़ा बड़ा भाई पुलिस ने आ स्कूटर जे वाला बंदा चला के मारिया नहीं रीसा तुहाडियां तुहाडे नूं नखरा भाई तुहाडा यार आ झोटा तुसीं देख ही लिया मुंडे झोटा अपना तुसीं देख ही लिया मैं ना गड्डी नूं इत्थे ला ला पहलां अपनी बलेरो नूं अरे भाई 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 छत उत्तों दी निकलदा ਇਹ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਦਾ ਸਸਪੈਂਸ ਰੱਖਦੇ ਹਾਂ ਨਾ ਕੀ ਖਾਸੀਅਤ ਪਵਾਈ ਆਪਾਂ ਕੀ ਨਹੀਂ ਪਰ ਉਸ ਤੋਂ ਪਹਿਲਾਂ ਆਹ ਖੜਾ ਬੈਨੀ ਜੱਟ ਆਪਣਾ ਬਈ ਅਤੇ ਇਹਨੇ ਆ ਪੂਰੀ ਵਧੀਆ ਜਿਹੜੀ ਫਰਾਰੀ ਗੱਡੀ ਇਹ ਤੁਹਾਨੂੰ ਉਹਨੂੰ ਪਤਾ ਹੋਣਾ ਬਈ ਜਿਹਨੇ ਪਿਛਲਾ ਐਪੀਸੋਡ ਦੇਖਿਆ ਸੀ ਕਿਉਂਕਿ ਆਪਾਂ ਆਪਣੀ ਵਰਕਸ਼ਾਪ ਖੋਲ੍ਹੀ ਸੀ ਅਤੇ ਫਰਾਰੀ ਨੂੰ ਕਾਲੇ ਰੰਗ ਦੀ ਫਰਾਰੀ ਨੂੰ ਲਾਲ ਰੰਗ ਦੀ ਫਰਾਰੀ ਬਣਾਤਾ ਮੁੰਡਿਓ ਨਹੀਂ ਰੀਸਾਂ ਬਾਈ ਅਤੇ ਚਲੋ ਮੈਂ ਜਲਦੀ ਜਲਦੀ ਆਹ ਛੱਡ ਕੇ ਆਉਂਦਾ ਬਾਈ ਉਦੋਂ ਬਾਅਦ 'ਚ ਆਪਾਂ ਚੱਕਦੇ ਹਾਂ ਆਪਣਾ ਝੋਟਾ ਜਿਹੜਾ ਉਹ ਖੜਾ ਉਹ 'ਚ ਵੀ ਬੈਨੀ ਨੇ ਡਬਲ ਟਰਬ ਪਵਾਤੀ ਬਾਈ ਕਿਉਂਕਿ ਆਪਾਂ ਟੋਚਨ ਪਵਾਉਣ ਜਾਣਾਗਾ ਆਪਣੇ ਫਰੈਂਕਲੀ ਜੱਟ ਦੇ ਟਰੈਕਟਰ ਨਾਲ ਕਿਉਂਕਿ ਉਹਨੇ ਵੀ ਬਾਈ ਇੰਡੀਆ ਤੋਂ ਕਰਾਇਆ ਉਹਨੇ ਮੋਡੀਫਾਈ ਟਰੈਕਟਰ ਅਤੇ ਲੱਗ ਜੂ ਪਤਾ ਤੁਹਾਨੂੰ ਕੀ ਕਹਿਣੇ ਕੀ ਨਹੀਂ ਉਹਦੇ ਟਰੈਕਟਰ ਦੇ ਸੋ ਤਾਂ ਕਰਕੇ ਆਪਾਂ ਪਹਿਲਾਂ ਹੀ ਟਰੈਕਟਰ ਆਪਣਾ ਮੋਡੀਫਾਈ ਕੀਤਾ ਪਿਆ ਉਹ ਤੁਹਾਨੂੰ ਆ ਕੇ ਦਿਖਾਉਂਦੇ ਹਾਂ ਪਰ ਸਭ ਤੋਂ ਪਹਿਲਾਂ ਨਾ ਮੈਂ ਆ ਗੱਡੀ ਬਾਈ ਆ ਕੁੜੀ ਦੀ ਗੱਡੀ ਜਿਹੜੀ ਹੈ ਨਾ ਅਮੀਰ ਘਰ ਦੀ ਇਹ ਛੱਡਿਆ ਮੈਂ ਉਹਦੇ ਕੋਲ ਅਤੇ ਆ ਗੱਡੀ ਬਾਈ ਫਰਾਰੀ ਦੇਖੋ ਬਾਈ ਕਿੰਨੀ ਸੋਹਣੀ ਲੱਗਦੀ ਓ ਘੈਂਟ ਲੱਗਦੀ ਨਾ ਬਾਪਿਓ ਅੰਦਰੋਂ ਦੇਖੀ ਓਏ ਓਏ ਹੋਏ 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 ਬੱਲੇ ਯਾਰ ਕਾਰਬਨ ਝਰੀਟ ਨਾ ਆ ਜੇ ਭਾਈ ਕੋਈ ਵੀ ਇੱਥੋਂ ਕੱਢ ਲਈਏ ਛੇਤੀ ਛੇਤੀ ਪਿੰਡ 'ਚੋਂ ਕਿਉਂਕਿ ਇੱਥੇ ਆ ਦੇਖੋ ਉੱਕੜੀ ਰਹਿੰਦੇ ਇੱਥੇ ਸਾਰੇ ਬਾਈ ਅਤੇ ਥੋੜ੍ਹੀ ਜਿਹੀ ਭਜਾ ਕੇ ਦੇਖਦੇ ਹਾਂ ਓਏ ਹੋਏ ਬਾਬਿਓ ਸਿਰਾ ਯਾਰ ਡਰਾਈਵਰ ਜੱਟ ਦਾ ਵੀ ਬਹੁਤ ਦਿਲ ਕਰਦਾ ਮੁੰਡਿਓ ਇਹੋ ਜਿਹੀ ਸਪੋਰਟਸ ਗੱਡੀ ਆਪਾਂ ਵੀ ਲਈਏ ਬਾਬਿਓ ਨਜ਼ਾਰੇ ਆ ਬਾਈ ਚਲਾਉਣ ਦੇ ਨਾ ਸੋ ਮੈਂ ਹੁਣ ਜਲਦੀ ਜਲਦੀ ਬਾਈ ਜਾਂਦਾ ਉੱਧਰੋਂ ਮੈਂ ਟੈਕਸੀ 'ਤੇ ਆ ਜੂੰਗਾ ਟੈਕਸੀ ਕਰਾ ਕੇ ਅਤੇ ਇਹ ਗੱਡੀ ਮੈਂ ਸ਼ਹਿਰ ਛੱਡ ਕੇ ਆਉਣੀ ਸੀ ਉਹ ਕੁੜੀ ਦੇ ਕਿਉਂਕਿ ਉਹਨਾਂ ਨੂੰ ਚਾਹੀਦੀ ਸੀ ਅਤੇ ਉਹਨੇ ਕੁੜੀ ਨੇ ਬਾਈ ਖੁਸ਼ ਹੋ ਜਾਣਾ ਉਹ ਕੁੜੀ ਨੇ ਦੇਖ ਕੇ ਆ ਗੱਡੀ ਕਿ ਇੰਨੀ ਸੋਹਣੀ ਲਾਲ ਰੰਗ ਦੀ ਬਣਾਤੀ ਪਹਿਲਾਂ ਕਾਲੇ ਰੰਗ ਦੀ ਸੀ ਬਾਈ ਪਰ ਬੈਨੀ ਜੱਟ ਬਾਈ ਆਪਣਾ ਤੁਹਾਨੂੰ ਪਤਾ ਕਮਾਲ ਕਰਦਾ ਅਤੇ ਬੈਨੀ ਜੱਟ ਨੇ ਬਾਈ ਕਮਾਲ ਕਰਤੀ ਆ ਜਿੱਦਾਂ ਤੁਸੀਂ ਦੇਖ ਸਕਦੇ ਆ ਅਤੇ ਆਪਣਾ ਜਿਹੜਾ ਟਰੈਕਟਰ ਸੀ ਸਵਰਾਜ 855 ਬਾਈ ਉਹਦਾ ਵੀ ਟਮਾਟਰੀ ਰੰਗ ਤੋਂ ਪੂਰਾ ਕਾਲਾ ਕਾਲਾ ਰੰਗ ਕੀਤਾ ਪਿਆ ਅਤੇ ਮੈਂ ਤਾਂ ਬਾਈ ਵੇਟ ਨਹੀਂ ਹੁੰਦੀ ਪਈ ਪਰ ਜਲਦੀ ਪਹਿਲਾਂ ਆਪਾਂ ਵਾਲਾ ਕੰਮ ਨਿਬੇੜੀਏ ਬਾਈ ਇਹ ਕੰਮ ਵੀ ਜ਼ਰੂਰੀ ਆ ਫਰੈਂਕਲੀ ਜੱਟ ਨਾਲ ਟੋਚਨ ਤਾਂ ਲੱਗਦੇ ਹੀ ਰਹਿਣਗੇ ਪਰ ਜਿਹੜਾ ਆਪਣਾ ਬਿਜ਼ਨਸ ਚੱਲਿਆ ਇਹ ਮੈਂ ਸੋਚਦਾ ਕਿ ਸਹੀ ਸਹੀ ਮਤਲਬ ਬੰਦਾ ਹੈ ਨਾ ਜਾਵੇ ਪਰ ਉਸ ਤੋਂ ਪਹਿਲਾਂ ਬਾਈ ਕਿੱਦਾਂ ਲੱਗੀ ਤੁਹਾਨੂੰ ਆ ਫਰਾਰੀ ਬਾਈ ਕਮੈਂਟ ਕਰਕੇ ਅਤੇ ਲਾਈਕ ਜ਼ਰੂਰ ਕਰ ਦਿਓ ਆ ਫਰਾਰੀ ਦੇ ਨਾਂ 'ਤੇ ਤੁਹਾਡੀ ਨੂੰ ਮੈਨੂੰ ਇਹ ਡਰ ਆ ਡਰਾਈਵਰ ਆ ਇੱਥੇ ਐਕਸੀਡੈਂਟ ਨਾ ਕਰਾ ਦੀ ਫਰਾਰੀ ਦਾ ਥੋੜ੍ਹੀ ਜਿਹੀ ਹੌਲੀ ਚਲਾ ਲਾ ਕਿਉਂਕਿ ਇੱਥੇ ਦੇਣੇ ਅਤੇ ਲੈਣੇ ਨਾ ਪੜ ਜਾਣ ਬਾਈ ਸੋ ਜਲਦੀ ਜਲਦੀ 100 ਬੱਲੇ 150 ਤਾਂ ਆਰਾਮ ਨਾਲ ਹੀ ਚੜ੍ਹ ਜਾਂਦੀ ਆ ਬਾਬਿਓ ਪਰ ਘੈਂਟ ਗੱਡੀ ਆ ਬਾਈ ਮੰਨੋ ਨਾ ਮੰਨੋ ਯਾਰ ਵਧੀਆ ਲੱਗਦੀ ਆ ਸਾਨੂੰ
ਵਾਹ ਗੱਡੀ ਜਲਦੀ ਜਲਦੀ ਆਪਾਂ ਕੁੜੀ ਨੂੰ ਦਿੰਨੇ ਆ ਮੁੰਡੇ ਤੇ ਬਾਅਦ ਚ ਮੈਂ ਟੈਕਸੀ ਫੜ ਕੇ ਸਿੱਧਾ ਆਪਣੇ ਗੈਰਜ ਚ ਆ ਜਾਊਗਾ ਤੇ ਉੱਥੋਂ ਚੱਕਦੇ ਆ ਆਪਾਂ ਆਪਣਾ ਝੋਟਾ ਬਾਈ ਤੇ ਉਹ ਝੋਟੇ ਦਾ ਹੌਲੀ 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 ਉਹ ਝੋਟੇ ਦਾ ਪਾਉਂਦੇ ਆ ਬਾਈ ਫਰੈਂਕਲੀ ਜੱਟ ਜਿਹੜਾ ਚਾਂਭਲਿਆ ਪਿਆ ਨਾ ਆਪਣਾ ਕਹਿੰਦਾ ਜਲਦੀ ਆ ਬਰਾੜ ਤੇਰੇ ਨਾਲ ਟੋਚਣ ਪਾਉਣਾ ਬਾਈ ਡਰਾਈਵਰ ਜੱਟ ਨਾਲ ਕਿਉਂਕਿ ਪਿਛਲੀ ਵਾਰੀ ਆਪਾਂ ਉਹਨੂੰ ਹਰਾਤਾ ਸੀ ਮੁੰਡੇ ਤੁਹਾਨੂੰ ਪਤਾ ਹੀ ਹੋਣਾ ਤੇ ਬਾਕੀ ਦੇਖਦੇ ਉਹਨੇ ਆਪਾਂ ਨੂੰ ਹਰਾਤਾ ਸੀ ਨਹੀਂ ਆਪਾਂ ਹਰਾਤਾ ਸੀ ਕਿਉਂਕਿ ਆਪਾਂ 855 ਦੂਜਾ ਲੈ ਕੇ ਗਏ ਸੀ ਬਾਈ ਪਰ ਮੈਨੂੰ ਯਾਦ ਨਹੀਂ ਬਾਈ ਜੇ ਤੁਹਾਨੂੰ ਯਾਦ ਆ ਦੱਸਿਓ ਯਾਰ ਪਰ ਉਸ ਤੋਂ ਪਹਿਲਾਂ ਆਪਾਂ ਪਹੁੰਚ ਚੁੱਕੇ ਹਾਂ ਹੁਣ ਸ਼ਹਿਰ ਵਿੱਚ ਬਾਈ ਤੇ ਫਰਾਰੀ ਨੂੰ ਛੱਡਦੇ ਹਾਂ ਕੁੜੀ ਦੇ ਘਰੇ ਤੇ ਫਿਰ ਆਪਾਂ ਜਾਂਦੇ ਹਾਂ ਟੈਕਸੀ ਮੰਗਾ ਲਾਂਗੇ ਕਿਉਂਕਿ ਫਿਰ ਹੁਣ ਫਿਰ ਇੰਨੀ ਦੂਰ ਤੁਰ ਕੇ ਤਾਂ ਬਾਈ ਔਖਾ ਹੀ ਹੋ ਜਾਣਾ ਬਾਈ ਇੰਨਾ ਟਾਈਮ ਹੈ ਨਹੀਂ ਸਾਡੇ ਕੋਲ ਸੋਰੀ ਗਾਈਸ ਇੰਨਾ ਟਾਈਮ ਹੈ ਨਹੀਂ ਪਰ ਗੱਡੀ ਘੈਂਟ ਆ ਬਾਈ ਮੇਰਾ ਤਾਂ ਦਿਲ ਕਰਦਾ ਨਾ ਉਹ ਕੁੜੀ ਨੇ ਇੱਥੇ ਹੀ ਸੱਦਿਆ ਸੀ ਕਹਿੰਦੀ ਸੀ ਮੈਂ ਇੱਥੇ ਬਾਈ ਆਈ ਹਾਂ ਕੰਮ ਕਰਨ ਇੱਥੇ ਕਚਹਿਰੀਆਂ 'ਚ ਪਤਾ ਨਹੀਂ ਇੱਥੇ ਖਾੜਾ ਖੂੜਾ ਲੱਗਣਾ ਹੋਣਾ ਇੱਥੇ ਹੀ ਉਹਨਾਂ ਨੇ ਸੱਦਿਆ ਸੀ ਸਾਨੂੰ ਅਤੇ ਇੱਥੇ ਦੇ ਦੇਣੀ ਆਪਾਂ ਗੱਡੀ ਬਾਈ ਉਹਨਾਂ ਦੀ ਚਲੋ ਉਹ ਵੀ ਮੁੰਡੇ ਲੋਕੇਸ਼ਨ ਤਾਂ ਸਹੀ ਆ ਪਰ ਆਪਣਾ ਲੱਭਣੀਆਂ ਪੈਣੀਆਂ ਇੱਥੇ ਦੇਖੋ ਜੇ ਇੱਥੇ ਕੁੜੀਆਂ ਗਾੜੀਆਂ ਖੜੀਆਂ ਕਿਉਂਕਿ ਜਿਹਨਾਂ ਦੀ ਗੱਡੀ ਆ ਉਹਨਾਂ ਨੂੰ ਦੇਣੀ ਆ ਆਪਾਂ ਅਤੇ ਉਹਨਾਂ ਤੋਂ ਪੈਸੇ ਵੀ ਲੈਣੇ ਆ ਆਪਾਂ ਅਤੇ ਦੇਖਦੇ ਹਾਂ ਕਿੰਨੇ ਪੈਸੇ ਸਾਨੂੰ ਦਿੰਦੀਆਂ ਓਏ ਹੋਏ ਹੋਏ ਉਹ ਖੜੀਆਂ ਬਾਈ ਉਹ ਖੜੀਆਂ ਕਿਉਂਕਿ ਆਪਾਂ ਗੱਡੀ ਹੌਲੀ ਹੌਲੀ ਬੈਕ ਕਰਕੇ ਲਾਉਂਦੇ ਹਾਂ ਬਾਈ ਦੇਖੋ ਦੇਖੋ ਆਹ ਖੜੀ ਬਾਈ ਮੈਨੂੰ ਲੱਗਦਾ ਕੁੜੀ ਉਹ ਖੜੀ ਬਾਈ ਜਿਹਦੀ ਇਹ ਗੱਡੀ ਸੀ ਅਤੇ ਗੱਡੀ ਆਪਾਂ ਇਹਨਾਂ ਨੂੰ ਪੂਰੇ ਵਧੀਆ ਤਰੀਕੇ ਨਾਲ ਆਪਣਾ ਡਰਾਈਵਰ ਜੱਟ ਬਾਈ ਕਿਉਂਕਿ ਇਹ ਵਾਰੀ ਵਾਰੀ ਫਿਰ ਇੱਧਰ ਆਉਣ ਨਾ ਆਪਣੇ ਗੈਰਜ ਵਿੱਚ ਸੋ ਤਾਂ ਕਰਕੇ ਆਪਾਂ ਪੂਰੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਆਹ ਗੱਡੀ ਇਹਨਾਂ ਦੀ ਆਪਾਂ ਦੇ ਦਿੰਦੇ ਹਾਂ ਓਹੇ ਉਤਰੋ ਅਤੇ ਆਹ ਖੜੀ ਬਾਈ ਉਹ ਕੁੜੀ ਮੈਨੂੰ ਲੱਗਦਾ ਇਹੀ ਸੀ ਨਾ ਅਤੇ ਇਹ ਤੋਂ ਫੜਦੇ ਹਾਂ ਬਾਈ ਇਹ ਤੋਂ ਪੈਸੇ ਕਰਦੇ ਹਾਂ ਕੋਈ ਜਗਾੜਮੈਂਟ ਕਿਉਂਕਿ ਬੈਗ ਵੀ ਲਿਆਉਂਦਾ ਸੀ ਡਰਾਈਵਰ ਜੱਟ ਨੇ ਅਤੇ ਦੇਖਦੇ ਹਾਂ ਕਿੰਨੇ ਪੈਸੇ ਦਿੰਦੀ ਆ ਅਤੇ ਲਓ ਵੀ ਮੁੰਡੇ ਉਹ ਕੁੜੀ ਨੇ ਆਪਾਂ ਨੂੰ $1,00,000 ਬਾਈ $1,00,000 ਇਹ ਕਿਉਂਕਿ ਇਹ ਗੱਡੀ ਵੀ ਮਹਿੰਗੀ ਆ ਗੱਡੀ ਵੀ 3-4 ਲੱਖ ਤੋਂ ਉੱਪਰ ਹੀ ਆ ਮੈਨੂੰ ਲੱਗਦਾ ਅਤੇ $1,00,000 ਬਾਈ ਸਾਨੂੰ ਕੈਸ਼ ਦੇ ਤਾ ਕਿਉਂਕਿ ਦੇਖ ਸਕਦੇ ਹਾਂ ਜਿੱਦਾਂ ਤੁਸੀਂ ਆਪਣੇ ਡਰਾਈਵਰ ਜੱਟ ਨੇ ਬੈਗ ਮੋਢਿਆਂ 'ਤੇ ਪਾ ਲਿਆ ਬਾਈ ਪੈਸੇ ਦਾ ਅਤੇ ਕੁੜੀ ਕਹਿੰਦੀ ਗੱਡੀ ਨੂੰ ਤੂੰ ਇੰਨਾ ਸੋਹਣਾ ਬਣਾ ਤਾ ਇਹਦਾ ਕਲਰ ਵੀ ਬਹੁਤ ਸੋਹਣਾ ਕਰਤਾ ਮੈਂ ਕਿਹਾ ਕੁੜੀ ਇੱਕ ਹਿਸਾਬ ਦੀ ਫਿਦਾ ਹੀ ਹੋ ਗਈ ਬਾਈ ਅਤੇ ਮੈਂ ਕਿਹਾ ਦਿਓ ਸਾਨੂੰ ਇਜਾਜ਼ਤ ਕੁੜੀਏ ਹੁਣ ਫਿਰ ਸਾਨੂੰ ਹੋਰ ਵੀ ਕੰਮ ਬਥੇਰੇ ਤੇਰੀ ਮਾਂ ਨੂੰ ਪੁੱਤ ਨਹੀਂ ਲੱਭਣੇ ਸਾਨੂੰ ਯਾਰ ਬਥੇਰੇ ਅਤੇ ਹੁਣ ਬਾਈ ਜਾਂਦੇ ਹਾਂ ਆਪਾਂ ਮੈਂ ਟੈਕਸੀ ਵਾਲੇ ਨੂੰ ਫੋਨ ਲਾ ਹੀ ਲਵਾਂ ਕਿਉਂਕਿ ਬਾਈ ਉੱਥੇ ਜਾਣਾ ਪੈਣਾ ਹੁਣ ਆਪਣਿਆਂ ਨੂੰ ਆਪਣੇ ਪਿੰਡ ਕਿਉਂਕਿ ਟੈਕਸੀ 'ਤੇ ਹੀ ਜਾਵਾਂਗੇ ਕਿਉਂਕਿ ਹੋਰ ਗੱਡੀ ਤਾਂ ਆਪਣੇ ਕੋਲ ਹੈ ਨਹੀਂ ਟੈਕਸੀ ਵਾਲੇ ਮਾਮੇ ਦਾ ਫੋਨ ਕਿੱਥੇ ਸੀ ਆ ਰਹੀ ਬਾਈ ਟੈਕਸੀ ਵਾਲੇ ਨੂੰ ਫੋਨ ਲਾ ਲਈਏ ਬਾਈ ਅਤੇ ਫਿਰ ਪਹੁੰਚਦੇ ਹਾਂ ਆਪਾਂ ਆਪਣੇ ਗੈਰਜ ਵਿੱਚ ਅਤੇ ਚੱਕਦੇ ਹਾਂ ਆਪਣਾ ਝੋਟਾ ਵੈਰੀ ਗੁੱਡ ਵੈਰੀ ਗੁੱਡ ਅਤੇ ਫਿਰ ਜਾਂਦੇ ਹਾਂ ਬਾਈ ਫਰੈਂਕਲੀ ਜੱਟ ਨਾਲ ਕਰਨ ਟੋਚਨ ਮੁੰਡਿਓ ਅਤੇ ਬਾਕੀ ਆਪਣਾ ਡਰਾਈਵਰ ਜੱਟ ਬਾਈ ਕਿੱਦਾਂ ਸੈੱਟ ਆ ਨਾ ਪੂਰਾ ਮਾਹੌਲ ਇਹਦਾ ਚੈੱਕ ਕਰੋ ਅਤੇ ਆਪਣੇ ਡਰਾਈਵਰ ਜੱਟ ਦੇ ਨਾਂ 'ਤੇ ਮੁੰਡਿਓ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿੰਨੇ ਵੀ ਜਾਣੇ ਦੇਖੀ ਜਾਂਦੇ ਸੋ ਮੈਂ ਵੇਟ ਕਰਦਾ ਪਿਆ ਕਿ ਟੈਕਸੀ ਵਾਲਾ ਪਤਾ ਨਹੀਂ ਮਾਮਾ ਹੀਲ ਕਿੱਧਰ ਦੀ ਆਊਗਾ ਕਿੱਧਰ ਦੀ ਨਹੀਂ ਸੋ ਵੇਟ ਤਾਂ ਕਰਨੀ ਪੈਣੀ ਆ ਹੁਣ ਬਾਈ ਪਰ ਟੈਕਸੀ ਮੈਨੂੰ ਲੱਗਦਾ ਬਾਈ ਉੱਪਰ ਹੀ ਪਹਾੜ 'ਤੇ ਆ ਗਈ ਓਏ ਟੈਕਸੀ ਉੱਤੇ ਆ ਗਈ ਬਾਈ ਹੁਣ ਇੱਥੋਂ ਚੜ੍ਹ ਕੇ ਜਾਈਏ ਅਸੀਂ ਯਾਰ ਸੱਦੀ ਕਿੱਥੇ ਸੀ ਮਾਮਾ ਹੀਰ ਦਾ ਕਿੱਥੇ ਗਿਆ ਬਾਈ ਰੋਜੋ ਮੈਂ ਜਾਣਾ ਬਾਈ ਰੋਜੋ ਅਤੇ ਲਓ ਵੀ ਮੁੰਡਾ ਮੈਂ ਤਾਂ ਪਹਾੜ ਚੜ੍ਹੇ ਆਇਆ ਪਰ ਟੈਕਸੀ ਵਾਲਾ ਮਾਮਾ ਹੀਰ ਦਾ ਕੋਈ ਨਹੀਂ ਆਇਆ ਬਾਈ ਮੈਂ ਤਾਂ ਐਡੀ ਵੱਡੀ ਬਾਈ ਪਹਾੜ ਵੀ ਚੜ੍ਹੇ ਆਇਆ ਪਰ ਟੈਕਸੀ ਇੱਥੇ ਵੀ ਨਹੀਂ ਆਈ ਯਾਰ ਚੱਕਰ ਕੀ ਆ ਦੁਬਾਰਾ ਫੋਨ ਕਰਦੇ ਹਾਂ ਬਾਈ ਰੋਜੋ ਯਾਰ ਅਤੇ ਲਓ ਵੀ ਮੁੰਡਾ ਦੁਬਾਰਾ ਇੱਕ ਵਾਰੀ ਫਿਰ ਮੈਂ ਟੈਕਸੀ ਵਾਲੇ ਨੂੰ ਕਾਲ ਕੀਤੀ ਹੈ ਜੇ ਹੁਣ ਵੀ ਨਾ ਆਇਆ ਨਾ ਬਾਈ ਟੈਕਸੀ ਵਾਲਿਆਂ ਦੇ ਜਾ ਕੇ ਆਪਾਂ ਹਮਲਾ ਕਰਦੇ ਨਾ ਸ਼ਹਿਰ 'ਚ ਮੈਨੂੰ ਪਤਾ ਬਾਈ ਟੈਕਸੀ ਵਾਲਿਆਂ ਦੀ ਏਜੰਸੀ ਜੇ ਹੁਣ ਵੀ ਨਾ ਆ ਗਈ ਸ਼ੁਕਰ ਆ ਬੱਲੇ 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 ਰੋਕ ਨਹੀਂ ਰੀਸਾਂ ਤੇਰੀਆਂ ਉਹਨੇ ਆ ਠੰਡ ਰੱਖ F2 ਐਂਟਰਪ੍ਰਾਈਜ ਓਕੇ ਲਓ ਵੀ ਮੁੰਡਿਓ ਆਪਾਂ ਨੇਵੀਗੇਸ਼ਨ ਇਹਨੂੰ ਦੱਸ ਦਈਏ ਕਿੱਥੇ ਜਾਣਾ ਆਪਾਂ ਕਿੱਥੇ ਨਹੀਂ ਆਪਾਂ ਜਾਣਾਗਾ ਰੱਬ ਤੇਰਾ ਭਲਾ ਕਰੇ ਇੱਥੇ ਜਾਣਾ ਬਾਈ ਚੱਲ ਬਹਿ ਜਾ ਟੈਕਸੀ ਵੀ ਆਪਣੇ ਇੰਡੀਆ ਨਹੀਂ ਚਲਾਉਂਦੇ ਆ ਬਾਈ ਚੱਲ ਬਾਈ ਲੈ ਜਾ ਸਾਨੂੰ ਸਾਡੀ ਡੈਸਟੀਨੇਸ਼ਨ ਤੇ ਲੈ ਜਾ ਯਾਰ ਚੱਲ ਲੈਟਸ ਗੋ ਤੇ ਲਓ ਵੀ ਮੁੰਡਿਓ ਪਹੁੰਚ ਚੁੱਕੇ ਹਾਂ ਆਪਾਂ ਆਪਣੇ ਤੇ ਟੈਕਸੀ ਵਾਲੇ ਦਾ ਬਹੁਤ ਬਹੁਤ ਧੰਨਵਾਦ $56 ਲੱਗ ਗਏ ਬਾਈ ਅਤੇ ਹੁਣ ਆਪਾਂ ਚੱਕਦੇ ਹਾਂ ਬਾਈ ਅਤੇ ਬੈਗ ਨੂੰ ਪੈਸਿਆਂ ਦੇ ਬੈਗ ਨੂੰ ਇੱਥੇ ਰੱਖਦੇ ਹਾਂ ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਬੱਲੇ ਬਲੈਰੋ ਚੱਲਦੀ ਛੱਡ ਗਿਆ ਸੀ ਮੈਂ ਉਹ ਬੈਨੀ ਆ ਗਈ ਤੇਰੀ ਪਹਿਲੀ ਕਮਾਈ ਆ ਗਈ ਬਾਈ ਬੈਨੀ ਨੂੰ ਬਾਈ ਇੱਥੇ ਦਿੰਦੇ ਹਾਂ ਆਪਾਂ ਬੈਗ ਇਹ ਸਾਂਭ ਲੂਗਾ ਓਏ ਥੋਡੀ ਨੂੰ ਐ ਰੇ ਬਾਈ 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 ਪਿੱਛੋਂ ਸ਼ਾਬਾਸ਼ ਸੋਰੀ ਸੋਰੀ ਬ੍ਰਦਰ ਲੈ ਚੱਕ ਬਾਈ ਪੈਸੇ ਆ ਗਏ ਆ ਅਤੇ ਹੁਣ ਤੂੰ ਜੋ ਮਰਜ਼ੀ ਕਰੀ $1,00,000 ਆ ਗਿਆ ਆਪਣੇ ਕੋਲ ਅਤੇ ਫਿਰ ਮੈਂ ਜਾਣਾ ਟਰੈਕਟਰ ਲੈ ਕੇ ਮੈਨੂੰ ਕੰਮ ਆ ਥੋੜ੍ਹਾ ਜਿਹਾ ਓਕੇ ਅਤੇ ਲਓ ਵੀ ਮੁੰਡੇ ਇਦੂ ਪਹਿਲਾਂ ਹੁਣ ਕਿ ਇੱਥੇ ਆਪਣਾ ਟਾਈਮ ਜ਼ਿਆਦਾ ਖਰਾਬ ਹੋਵੇ ਬੈਨੀ ਨੂੰ ਮੈਂ ਪੈਸੇ ਦੇਤੇ ਆ ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਈ ਆਪਣਾ ਜਿਹੜਾ ਝੋਟਾ ਹੈਗਾ ਅਤੇ ਫਿਰ ਜਾਂਦੇ ਹਾਂ ਆਪਾਂ ਆਪਣੇ ਫਰੈਂਕਲੀ ਜੱਟ ਦੇ ਖੇਤ ਬਾਈ ਸਭ ਤੋਂ ਪਹਿਲਾਂ ਚੈੱਕ ਕਰੋ ਬਾਈ ਮਾਸ਼ਾ ਅੱਲਾ ਬਹਿ ਕੇ ਦਿਖਾਉਂਦੇ ਹਾਂ ਤੁਹਾਨੂੰ ਪੂਰਾ ਕਾਲਾ ਕਾਲਾ ਝੋਟਾ ਬਣਾ ਲਿਆ ਬਾਈ ਮੈਂ ਇਹਨੂੰ ਕਿਹਾ ਸੀ ਪੂਰਾ ਬਾਈ
ਕਿਉਂਕਿ ਪਹਿਲਾਂ ਦਾ ਰੰਗ ਲਾਲ ਹੁੰਦਾ ਸੀ, ਟਮਾਟਰੀ ਰੰਗ ਹੁੰਦਾ ਸੀ, ਬਾਅਦ 'ਚੋਂ ਨੀਲਾ ਕੀਤਾ, ਅਤੇ ਹੁਣ ਮੈਂ ਕਿਹਾ ਬਈ ਇਹਨੂੰ ਇਹੋ ਜਿਹਾ ਕਰਦੇ ਕਿ ਮਤਲਬ ਲੋਕ ਪੁੱਛਣ ਕੀ ਆ ਕਾਲਾ ਝੋਟਾ ਬਈ ਕਿੱਧਰੋਂ ਆ ਗਿਆ। ਤਾਂ ਗਾਈਸ ਇਹ ਗੱਲਾਂ ਦਾ ਕਾਲਾ ਝੋਟਾ ਨਹੀਂ, ਇਹ 'ਚ ਮੈਂ ਕਿਹਾ ਪਾਵਰ ਤੁਸੀਂ ਦੇਖਣ ਵਾਲੀ ਆ, ਅਤੇ ਬਾਕੀ ਕਿੱਦਾਂ ਦਾ ਲੱਗਦਾ ਇਹ ਤੁਸੀਂ ਦੱਸਿਓ ਬਈ ਕਾਲੇ ਰੰਗ 'ਚ ਸਿਰਾ ਨਾ ਗੱਲਬਾਤ। ਅਤੇ ਹੁਣ ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ, ਇੱਕ ਚੀਜ਼ ਕਰਕੇ ਦਿਖਾ ਦਈਏ ਤੁਹਾਨੂੰ। ਓਏ ਹੋਏ ਹੋਏ ਚੱਕਦਾ ਇਹ, ਚੱਕਦਾ ਚੱਕਦਾ ਟਰਬੋ ਆ ਬਾਈ ਵਿੱਚ ਇਹਦੇ ਕਹਿੰਦੇ ਸਿਰਾ ਬਾਈ। ਅਤੇ ਹੁਣ ਜਾਂਦੇ ਹਾਂ ਬਾਈ ਆਪਾਂ ਸਿੱਧਾ ਫਰੈਂਕਲੀ ਜੱਟ ਦੇ ਖੇਤ ਵਿੱਚ, ਅਤੇ ਉੱਥੇ ਉਹਨੇ ਜਿਹੜਾ ਨਿਊ ਹੋਲੈਂਡ ਲਿਆਂਦਾ ਬਾਈ 3630 ਟਰਬੋ ਵਾਲਾ, ਉਹ ਵੀ ਬਾਈ, ਅਤੇ ਉੱਥੇ ਜਾ ਕੇ ਹੁਣ ਪਤਾ ਲੱਗੂ ਦੋਵੇਂ ਟਰਬੋ ਵਾਲੇ ਟਰੈਕਟਰ ਆ। ਇਹ 'ਚ ਆਪਾਂ ਆਪ ਰਖਾਈ ਆ, ਉਹ 'ਚ ਰੱਖੀ ਰਖਾਈ ਹੁੰਦੀ ਹੈ ਕੰਪਨੀ ਵੱਲੋਂ, ਅਤੇ ਪਰ ਲੱਗ ਜੂ ਪਤਾ ਬਾਈ ਕੀ 'ਚ ਕਿੰਨੀ ਜਾਨ ਆ, ਸੋ ਇਹ ਤਾਂ ਉੱਥੇ ਜਾ ਕੇ ਪਤਾ ਲੱਗਣਾ ਮੁੰਡਿਓ। ਪਰ ਜੇ ਤੁਸੀਂ ਦੇਖੋ ਬਾਈ ਕਿੱਦਾਂ ਦਾ ਲੱਗਦਾ ਆਪਣਾ ਝੋਟਾ ਸੈੱਟ ਆ, ਟਰਬੋ ਪਵਾਈ ਆ ਬਾਈ 104 ਦੀ ਸਪੀਡ 'ਤੇ 104.5, ਬੱਲੇ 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 ਨਹੀਂ ਰੀਸਾਂ ਪਾਵੇ ਸਿਰਾ ਯਾਰ, ਗੱਡੀਆਂ ਨਾਲੋਂ ਤੇਜ਼ ਭੱਜਦਾ ਬਾਈ ਆਪਣਾ ਝੋਟਾ ਏ। ਓ ਹੋ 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 ਸਿਰਾ ਉਹ ਛੋਟਾ ਜਲਵਾ ਮੁੜਿਆ ਹੋਣੀ ਸੀ ਬਾਈ, ਸੋਰੀ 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 ਸਾਡੀ ਗਲਤੀ ਬਾਈ ਮੁੜਿਆ ਨਹੀਂ। ਅਤੇ ਲਓ ਬਈ ਆਪਾਂ ਪਹੁੰਚਣ ਵਾਲੇ ਹਾਂ ਹੁਣ ਫਰੈਂਕਲੀ ਜੱਟ ਦਾ ਖੇਤ ਲੈਫਟ ਸਾਈਡ 'ਤੇ ਹੀ ਆ, ਅਤੇ ਜਾਣ ਦਿਓ ਸਾਨੂੰ, ਟ੍ਰੈਫਿਕ ਇੰਨਾ ਲੱਗਿਆ ਪਿਆ ਤੁਹਾਡੀ। ਅਰੇ ਬਾਈ ਬਾਈ ਟਰੈਕਟਰਾਂ ਨੂੰ ਨਹੀਂ ਕੁਛ ਹੁੰਦਾ ਯਾਰ, ਝੋਟੇ ਆ ਬਾਈ, ਟਰੈਕਟਰ ਅਤੇ ਜਹਾਜ਼ਾਂ ਦਾ ਕੀ ਮੁਕਾਬਲਾ ਯਾਰ, ਚੈੱਕ ਕਰੋ ਤੁਸੀਂ ਬਾਈ ਹੋਇਆ ਕੁਛ ਅੱਗੇ, ਜਿਹੜਾ ਝੋਟੇ ਜਿੱਡਾ ਇਹਦੇ ਬੰਪਰ ਲਵਾਇਆ ਬਾਈ ਇੱਦਾਂ ਹੀ ਨਹੀਂ, ਅਤੇ ਉੱਤੋਂ ਆਪਣਾ ਡਰਾਈਵਰ ਜੱਟ ਵੀ ਪੂਰਾ ਹੁਣ ਮਾਹੌਲ 'ਚ ਆ, ਗੁੱਸੇ 'ਚ ਆ ਕਿ ਫਰੈਂਕਲੀ ਜੱਟ ਚਾਂਭਲ ਗਿਆ ਫਿਰ ਇੱਕ ਵਾਰੀ। ਪਰ ਬਾਈ ਕੁਛ ਵੀ ਹੋ ਸਕਦਾ ਮੁੰਡਿਓ, ਅਤੇ ਤਾਂ ਹੁਣ ਇੱਥੇ ਹੀ ਪਤਾ ਲੱਗਣਾ ਗਾ ਇੱਕ ਵਾਰੀ ਕਿਹੜਾ ਨਾ, ਆਪਾਂ ਦੇਖ ਲਈਏ ਖੜਾ ਕਿੱਥੇ ਉਹ ਮਾਮਾ ਹੀਰ ਦਾ, ਟਰੈਕਟਰ ਨੂੰ ਆਪਾਂ ਇੱਥੇ ਸਾਈਡ 'ਤੇ ਲਾ ਲੈਂਦੇ ਹਾਂ। ਉਹ ਤੁਹਾਡੀ ਨੂੰ ਆ ਕੀਦਾ ਖੜਾ ਇੱਥੇ ਸਿਰਾ ਬਾਈ, ਸਿਰਾ ਵੀ ਟਰੈਕਟਰ ਦੇਖਦੇ ਹਾਂ ਬਾਈ, ਉੱਤਰ ਕੇ ਦੇਖਦੇ ਹਾਂ ਕਿੱਥੇ ਆ ਬਾਈ। ਬਾਈ ਮੈਂ ਤਾਂ ਇੱਥੇ ਆ ਗਿਆ ਇਹਦੇ ਖੇਤ 'ਚ, ਪਰ ਮੈਨੂੰ ਇੱਥੇ ਦਿਖਦਾ ਨਹੀਂ ਬਾਬੇ ਉਹ ਕਿੱਧਰ ਗਿਆ, ਕਿਉਂਕਿ ਇੱਥੇ ਜਿਹੜਾ ਲਾਲ ਟਰੈਕਟਰ ਖੜਾ ਸੀ ਉਹ ਤਾਂ ਬਾਈ ਲੈ ਗਿਆ, ਉਹਨੂੰ ਪੁੱਛਿਆ ਤਾਂ ਹਰੇ ਟਰੈਕਟਰ ਵਾਲਾ ਬਾਈ ਇੱਥੇ ਆ ਗਿਆ। ਓਏ ਹੋਏ ਹੋਏ ਉਹ ਖੜਾ ਬਾਈ, ਉਹੀ ਆ ਨਾ ਸਨਾਈਪਰ ਨਾਲ ਚੈੱਕ ਕਰ ਲੈਂਦੇ ਹਾਂ ਮੁੰਡੇ। ਓਏ ਹੋਏ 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 ਉਹ ਬੱਲੇ ਬਾਈ, ਸਿੱਧੂ ਮੂਸੇ ਵਾਲੇ ਦੀ ਫੋਟੋ ਲਾਈ ਫਿਰਦਾ ਟਰੈਕਟਰ 'ਤੇ, ਨਹੀਂ ਰੀਸਾ ਮੁੰਡੇ ਜਾਂਦੇ ਹਾਂ ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਬਾਈ ਨੇ ਟਰੈਕਟਰ ਕਿੱਦਾਂ ਅਤੇ ਕੀ ਤੋਂ ਮੋਡੀਫਾਈ ਕੀਤਾ, ਇਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ ਬਾਈ, ਪੁੱਛਦੇ ਹਾਂ ਡਰਾਈਵਰ ਜੱਟ ਤੋਂ ਬਾਈ, ਆਪਣੇ ਫਰੈਂਕਲੀ ਜੱਟ ਤੋਂ ਸੱਚ, ਡਰਾਈਵਰ ਜੱਟ ਤਾਂ ਆਪਣਾ ਹੈਗਾ। ਸੋ ਇੱਥੋਂ ਦੀ ਆਪਾਂ ਆਲੀ ਕੱਚੀ ਕੱਚੀ ਸੜਕ ਜਾ ਉੜੇਨੇ ਬਾਈ, ਪਰ ਬਾਬਿਓ ਮੂਸੇ ਵਾਲੇ ਬਾਈ ਦੀ ਫੋਟੋ ਲਾਈ ਫਿਰਦਾ ਯਾਰ, ਅੱਤ ਕਰਾਤੀ ਬਾਈ ਨੇ ਪਿੱਛੇ, ਅਤੇ ਆਪਾਂ ਜਾਂਦੇ ਹਾਂ ਹੁਣ। ਉਹ ਖੜਾ ਮਾਮਾ ਹੀਰ ਦਾ, ਨਹੀਂ ਰੀਸਾਂ ਬਾਈ, ਉਹ ਕਹਿਣਾ ਯਾਰ ਉੱਥੇ ਖੜਾ ਤੂੰ ਸੜਕ ਸੁੜਕ 'ਤੇ ਲੈ ਕੇ ਆ ਇੱਥੇ। ਪਰ ਬਾਈ ਪਹਿਲਾਂ ਤੁਹਾਨੂੰ ਨਾ ਟਰੈਕਟਰ ਦਿਖਾ ਦਈਏ ਬਾਈ, ਓਏ ਟਰੈਕਟਰ ਓਰੇ ਬਾਈ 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 3630 ਆ ਨਾ, ਓਏ ਹੋਏ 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 ਬੱਲੇ ਮੁੰਡਿਓ ਟਰੈਕਟਰ ਚੈੱਕ ਕਰੋ ਬਾਈ, ਕਹਿੰਦੇ ਨਿਊ ਹੋਲੈਂਡ ਆ 3630 ਨਹੀਂ 5630 ਆ ਬਾਈ, 5630 ਮੈਂ 3630 ਕਹੀ ਜਾਂਦਾ, ਪਰ ਆ ਚੈੱਕ ਕਰੋ ਬਾਬਿਓ ਮੂਹਰਲੇ ਟਾਇਰ 'ਤੇ ਬੱਲੇ ਬੱਲੇ ਬੱਲੇ, ਕਹਿੰਦੇ ਟਰੈਕਟਰ ਪੂਰਾ ਸਿਰਾ ਗਾ ਬਾਈ। ਫਰੈਂਕਲੀ ਜੱਟ ਤੋਂ ਮੈਂ ਪੁੱਛਿਆ, ਮੈਂ ਕਿਹਾ ਕਿਹਨੇ ਬਾਈ ਇਹ ਮੋਡੀਫਾਈ ਕਰਕੇ ਦਿੱਤਾ, ਕਹਿੰਦਾ ਹਰਿਆਣੇ ਸੇ ਬਾਈ, ਹਰਿਆਣੇ ਸੇ ਜਾਟ ਬਾਈ ਨੇ ਕਰਕੇ ਦਿੱਤਾ ਹੈ ਬਾਈ। ਮੈਂ ਕਿਹਾ ਬੱਲੇ ਬੱਲੇ ਬੜੀ ਸੋਹਣੀ ਆਈ ਮੋਡੀਫਿਕੇਸ਼ਨ, ਪਰ ਬਾਈ ਹੁਣ ਬਾਹਰਲੀ ਮੋਡੀਫਿਕੇਸ਼ਨ ਨਹੀਂ, ਅੰਦਰਲਾ ਵੀ ਪਤਾ ਲੱਗੂਗਾ ਹੁਣ ਮੁੰਡਿਓ। ਦੋਵੇਂ ਟਰੈਕਟਰ ਟਰਬੋ ਆ, ਅਤੇ ਤੁਸੀਂ ਟੋਚਣ ਤੋਂ ਪਹਿਲਾਂ ਦੱਸੋ ਬਾਈ ਤੁਹਾਨੂੰ ਕੀ ਲੱਗਦਾ, 855 ਜਾਂ ਨਿਊ ਹੋਲੈਂਡ, ਇਹ ਤੁਸੀਂ ਦੱਸਿਓ ਬਾਈ। ਅਤੇ ਲੱਗ ਜੂ ਪਤਾ ਫਰੈਂਕਲੀ ਜੱਟ ਹੋ ਜਾ ਰੈਡੀ, ਅਤੇ ਉੱਥੇ ਆ ਜਾ ਚੁੱਪ ਕਰਕੇ ਮੇਰਾ ਭਰਾ, ਉੱਥੇ ਖੁੱਲ੍ਹੀ ਜਿਹੀ ਸੜਕ 'ਤੇ ਲਾ ਉੱਥੇ, ਅਤੇ ਮੈਂ ਵੀ ਆਉਂਦਾ। ਉਹ ਵੀ ਮੁੰਡੇ ਫਰੈਂਕਲੀ ਜੱਟ ਨੇ ਮੰਨ ਲਈ ਹੈ ਗੱਲ, ਫਰੈਂਕਲੀ ਜੱਟ ਲੈ ਕੇ ਜਾਊ ਉੱਥੇ ਸੜਕ 'ਤੇ, ਅਤੇ ਫਿਰ ਆਪਾਂ ਵੀ ਜਾਂਦੇ ਹਾਂ। ਲੈ ਜਾ ਲੈ ਜਾ ਲੈ ਜਾ, ਨਹੀਂ ਰੀਸਾ, ਓਏ ਹੋਏ ਹੋ। ਪਰ ਬਾਈ ਤੁਸੀਂ ਕਮੈਂਟ ਕਰਕੇ ਜਲਦੀ ਦੱਸਿਓ ਤੁਸੀਂ ਕਿਹੜੇ ਟਰੈਕਟਰ ਹੱਲਦੇ ਆ, ਇੱਕ ਪਾਸੇ ਨਿਊ ਹੋਲੈਂਡ ਅਤੇ ਦੂਜੇ ਪਾਸੇ ਸਵਰਾਜ ਆਪਣਾ ਝੋਟਾ। ਪਰ ਦੋਵੇਂ ਟਰੈਕਟਰ ਬਾਈ ਘੈਂਟ ਆ, ਨਿਊ ਹੋਲੈਂਡ ਵੀ ਘੈਂਟ ਆ, ਪਰ ਲੱਗ ਜੂ ਪਤਾ ਉਹਦਾ ਟਰੈਕਟਰ ਹਜੇ ਨਵਾਂ ਮੈਨੂੰ ਲੱਗਦਾ, ਆਪਣੇ ਵਾਲਾ ਪੂਰਾ ਹੰਢਿਆ ਹੋਇਆ ਗਾ ਬਾਈ। ਉਹਨੂੰ ਮਾਮੇ ਹੀਰ ਦੇ ਨੂੰ ਕਿਹਾ ਤਾਂ ਮੈਂ ਇੱਥੇ ਸੀ, ਆ ਗਿਆ, ਰੁਕ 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 ਰੁਕ, ਦੇਖ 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 ਬਾਈ ਫਿਰ ਪਲਟਾਣ ਆ ਲਵੇ ਯਾਰ, ਚਾਂਭਲਿਆ ਪਿਆ ਬਾਈ, ਚੈੱਕ ਕਰੋ ਯਾਰ ਇਹਨੂੰ, ਹੁਣ ਜਦੋਂ ਇਹ ਰੁਕੂਗਾ ਫਿਰ ਬਾਈ ਉਦੋਂ ਹੀ ਸਟਾਰਟ ਕਰਾਂਗੇ ਆਪਾਂ, ਪਹਿਲਾਂ ਇਹਨੂੰ ਗੇੜੇ ਕੱਢ ਲੈਣ ਦਿਓ। ਵੈਰੀ ਗੁੱਡ, ਰੋ ਜਾ ਰੋ ਜਾ ਰੋ ਜਾ ਯਾਰ, ਕੀ ਕਰੀ ਜਾਂਦਾ ਇਹ ਮਾਮਾ ਹੀਰ ਦਾ ਬਾਈ, ਫਰੈਂਕਲੀ ਹਟਦਾ ਨਹੀਂ ਫਿਰ, ਹੈਂ ਰੋ ਜਾ, ਪਿੱਛੇ ਨੂੰ ਕਰ ਪਿੱਛੇ ਨੂੰ ਕਰ ਥੋੜ੍ਹਾ, ਰੋ ਜਾ, ਰੱਸਾ ਪਾਉਣ ਦੇ ਮੈਨੂੰ, ਅਤੇ ਫਿਰ ਆਪਾਂ ਕਰਦੇ ਹਾਂ ਸਟਾਰਟ। ਲਓ ਵੀ ਮੁੰਡਿਓ ਰੁਕ ਗਿਆ ਫਾਈਨਲੀ, ਫਰੈਂਕਲੀ ਜੱਟ ਨੂੰ ਪਤਾ ਗਾ ਕਿ ਬਾਈ
चौड़ चौड़ एक पासे ते रस्सा मुंडो जिदा तुसी देख सकदे रस्सा मुंडो पै गया दोवें ट्रैक्टरां दा ते थोड़ा थोड़ी ओए थोड़ी थोड़ी सॉरी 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 लो भी मुंडो केरा ना केरा आपां भाई ट्रैक्टर थोड़ा जिहा सिधा कर लईए क्योंकि दोवें ट्रैक्टर सिरा गए इधर नूं इधर नूं इधर नूं फ्रैंकली इधर नूं वेरी गुड नहीं रीसा सही है ना ट्रैक्टर मुंडे सही है ना वैसे सूरज पता नहीं भाई चढ़ता कि छपता मैनू समझ नहीं लगी जहाँ तो अद्धा घंटा आप वेट कर लिए जो चढ़ता हो सूरज उपर नू आजू माड़ा कि चानण जहा होजू कि नहीं देख दे लो भी मुंडे थोड़ा जहा आप वेट कर लिया सूरज चढ़ता ही सी मैनू लगता भाई उधर वेखो पूरा माहौल सही आ सूरज भी हुण कहिंदे उपर आ गया तो ट्रैक्टर अपने पूरे वधिया खड़े दिखदे इत्थे एक पासे काला झोटा तो एक पासे न्यू हलैंड तो पहले लोह च तोड़ते उदा ही मतलब तोड़ देखते हैं पहला गर्म ज कर लिए ना आ जा आ जा आ जा आ जा आ जा ओडी नू ट्रक इत्थे खड़ा भाई मसा ही खिंचा जांदा लाओ भी मुड़ियो कहिंदे करदे करांदे फ्रैंकली जट नू कहता हो जा रेडी भाई तो एक पासे काला झोटा तो एक पासे न्यू हलैंड मेरे वीरो लग जू पता केड़ा ट्रैक्टर खिंचदा केड़ा नहीं पर इत्थे ना आपां इह च ना वज्जीए भाई दो मिनट का टाइम दो मैनू माड़ा कहना इधर नू कर लीए अपना झोटा तो पूरा डाट पाई जांदा भाई उहदा भी काला धुआं छड़न लग गया थोड़ा जिहा इत्थे लै जाइए क्योंकि उत्थों फिर उधर नू उह लै गया तो उह जित्तूगा भाई जे आपां लै गए फिर आपां जित्तांगे बाबिओ आ जा फ्रैंकली आ जा कोई चक्कर नहीं आ जा लो भी मुड़े हुण आ जाओ भाई ओए ओ भाई ये टो चढ़ा ते की हो फ्रैंकली रुक जा भरावा रुक जा रुक जा रुक जा टो जांदा सत्यानाश करता भाई तू कहिंदे ये भाई ये हुंदे सी पुराने टो चढ़ जदों कहिंदे कुंडियां ते सिंग फसदे हुंदे सी लैणो बाहर ते पटाके जिहड़े ट्रैक्टर छड्डदे आ पर एक पासे कहिंदे न्यू हलैंड आ ते दूजे पासे अपना स्वराज आ बाबिओ ओ लै गया ओए पर अपने ट्रैक्टर के टायर साली पकड़ी नहीं बनती चल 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 लो भी मुड़े पहला राउंड शुरू हो चुका जिदा तुसी देख सकते हैं जी आप ट्रैक्टर को तो अगे लै गए भाई आप जितांगे पर लगता गा पूरा कि फसमा मुकाबला हो ही जाता बाबे पर फ्रैंकली जट भी नहीं घट बई फ्रैंकली जट भी नहीं घट कहते मोड़ता मोड़ता बई ड्रैवरा ओए होए होए लै गया बई रुक जा रह जा उतों कर दें बई उतों जे रुक जा कच्चे नाले को कर दे पर कच्चे नाले को जान दूंगा बई रेस साली पूरी टोटर आ जाए बई मेरे स्टेयरिंग की चल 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 इतों स्टार्ट कर दें बई इधर हुण तुसी चैक करियो पर ट्रैक्टर का पूरा जोर लग्या पिया मुड़ियो रोज इतों हुण जे आपां उधर नूं लै गए आपां जित्तांगे जे उह लै गया उह जित गया यार खड़दा ही नहीं ओ भाई अरे भाई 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 पहला राउंड मुड़ियो कहिंदे अपना न्यू हलैंड जित गया बाबिओ पर मैनू कुछ करना पैना इदा तो गल नहीं बनती यार लो भी मुड़ियो हम दूजा राउंड स्टार्ट करते हैं आपां क्योंकि पहला राउंड तो तुहानू तुसी देख ही लिया अपने स्वराज नू 55-30 खिच के लै गया पर पूरी अपनी पावर लाई है जिदा तुसी देख सकते हैं पर उत्थों भी खिंचना मुश्किल होया पिया मामा हीर दा करदा पता नहीं की है पर जे आपां लै गए ना भाई आ इत्थों पार फिर तो अपना भाई 855 कहिंदे मुड़ियो मारूगा छाला ते पटाके मारन जो कही आ चल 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 लो भी भाई करता ओ नहीं यार ओ नहीं बाबे ओ नहीं ओ भाई नहीं फ्रैंकली जट भाई की कीता तेरे ट्रैक्टर नू भाई फ्रैंकली जट ने कुछ कीता मुंडियो फ्रैंकली जट ने मैनू लगता JCB का इंजन रखा लिया भाई ट्रैक्टर च क्योंकि जो वो तुरदा खिच के लै जांदा भाई चल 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 ड्राइवर वो थोड़ी रू भाई ट्रैक्टर ट्रैक्टर डांस करता पिया
ਟੋਚਣ ਲੱਗਿਆ ਬਾਈ ਪਾਸੇ ਹਟ ਜਾ ਟੋਚਣਾ ਸਾਡਾ ਫਿਰ ਰਹਿ ਕੇ ਦੱਸਿਆ ਨਹੀਂ ਉਹ ਬਾਈ ਜਾਂ ਟੋਚਣ ਦੇਖਿਆ ਤੁਸੀਂ ਉਹ ਨਹੀਂ ਬਾਈ ਹੁਣ ਸਹੀ ਆ ਟੋਚਣ ਦਾ ਬਾਈ ਟੋਚਣਾ ਕਰਤਾ ਬਾਈ ਟੋਚਣ ਦਾ ਟੋਚਣਾ ਕਰਤਾ ਕਹਿੰਦੇ ਪੂਰਾ ਅਣਖਾਂ ਦਾ ਸਵਾਲ ਬਣਿਆ ਪਿਆ ਬਾਬੇ ਲੈ ਜਾਣਾ ਆਪਾਂ ਘੜੀਸ ਕੇ ਲੈ ਜਾਣਾ ਇਹਨੂੰ ਟੈਨਸ਼ਨ ਨਹੀਂ ਲੈ ਜਾਣਾ ਟੋਚਣਾ ਬਾਈ ਪੂਰਾ ਕਹਿੰਦੇ ਸ਼ਹਿਰੋ ਸ਼ਹਿਰੀ ਹੋ ਗਿਆ ਕੰਮ ਕਹਿੰਦੇ ਅਣਖੀ ਕੁੰਡੀਆਂ ਦੇ ਸਿੰਘ ਫਸ ਗਿਆ ਮੇਰੇ ਵੀਰੇ ਟ੍ਰੈਫਿਕ ਜਾਮ ਕਰਤਾ ਪੂਰਾ ਜਿੱਦਾਂ ਤੁਸੀਂ ਦੇਖ ਸਕਦੇ ਆ ਪਰ ਉਹ ਵੀ ਕਹਿੰਦੇ ਘੱਟ ਨਹੀਂ ਟਰਪ ਵਾਲਾ ਹੁਣ ਟਰਪ ਵਾਲਿਆ ਉਹ ਬਾਈ ਵਿੱਚ ਕਹਿੰਦੇ ਟੋਚਣ ਦੇ ਗੱਡੀ ਆ ਗਈ ਮੇਰੇ ਵੀਰਿਓ ਹੁਣ ਗੱਡੀ ਵਾਲੇ ਦਾ ਤਾਂ ਰੱਬ ਹੀ ਰੱਖ ਆ ਪਰ ਕਹਿੰਦੇ ਕੋਈ ਪਤਾ ਨਹੀਂ ਆ ਗਿਆ ਕੁੱਟਣ ਬਾਈ ਸਾਨੂੰ ਭੱਜ ਪਰ ਬਾਈ ਪਤਾ ਨਹੀਂ ਯਾਰ ਮੈਂ ਨਹੀਂ ਕੁਛ ਕਹਿੰਦਾ ਪਰ ਪਤਾ ਨਹੀਂ ਯਾਰ ਆਹ ਦੇਖੋ ਆਹ ਦੇਖੋ ਆਹ ਦੇਖੋ ਬਾਈ ਇਹਦਾ ਟਰੈਕਟਰ ਆਹ ਦੇਖੋ ਦੇਖਿਆ ਬਾਈ ਇਹਦਾ ਟੋਚਣ ਦੇਖਿਆ ਕਿਤੇ ਇਹੋ ਜਿਹਾ ਟੋਚਣ ਦੇਖਿਆ ਕਿਤੇ ਉਹ ਭਰਾਵਾ ਬੱਸ ਕਰ ਰਿਹਾ ਚੱਲ ਸਹੀ ਆ ਭੈਣ ਰੱਖ ਕੇ ਜੇ ਸੀ ਬੀ ਦਾ ਇੰਜਣ ਬਾਈ ਦੇਖੋ ਯਾਰ ਟਰੈਕਟਰ ਨੂੰ ਪਤਾ ਨਹੀਂ ਇਹਨੇ ਕੀ ਕੀਤਾ ਪਿਆ ਅਰੇ ਬਾਈ ਬਾਈ ਨਹੀਂ ਯਾਰ ਇਹ ਤਾਂ ਗੱਲ ਗਲਤ ਆ ਇਹ ਤਾਂ ਗੱਲ ਗਲਤ ਆ ਬਾਈ ਯਾਰ ਉਹ ਰੋਕਲਾ ਰੋਕਲਾ ਭਰਾਵਾ ਸਹੀ ਆ ਯਾਰ ਬਾਈ ਯਾਰ ਚੱਲ ਜਿੱਤ ਗਿਆ ਤੂੰ ਜਿੱਤ ਗਿਆ ਬਾਈ ਜਿੱਤ ਗਿਆ ਕਰਦੇ ਹਾਂ ਅਸੀਂ ਬੈਨੀ ਨਾਲ ਗੱਲ ਬਸ ਬਸ ਬਹੁਤ ਹੋ ਗਿਆ ਫਰੈਂਕਲੀ ਲੈ ਜਾ ਯਾਰ ਬਾਈ ਕੀ ਕੀਤਾ ਯਾਰ ਉਹਨੇ ਟਰੈਕਟਰ ਨੂੰ ਮੁੰਡਿਓ ਚਾਂਬਲਿਆ ਫਿਰਦਾ ਮਾਮਾ ਹੀਰ ਦਾ ਹੋ ਗਿਆ ਅਰੇ ਬਾਈ ਯਾਰ ਤੇ ਮੁੰਡਿਓ ਮੈਂ ਹੁਣ ਤੁਹਾਨੂੰ ਕੀ ਕਹਾਂ ਯਾਰ ਇਹ ਟੋਚਣ ਸੀ ਤੇ ਟੋਚ ਨੂੰ ਸੀ ਪਰ ਕੁਛ ਕਰਨਾ ਪੈਣਾ ਯਾਰ ਆਪਣੇ ਨੂੰ ਆਪਣੇ ਟਰੈਕਟਰ 'ਚ ਵੀ ਕੁਛ ਕਰਨਾ ਪੈਣਾ ਲੈ ਕੇ ਜਾਂਦਾ ਬੈਨੀ ਜੱਟ ਕੋਲ ਪਰ ਜੇ ਤੁਹਾਨੂੰ ਬਾਈ ਆ ਟੋਚਣ ਨਹੀਂ ਇਹ ਮੈਨੂੰ ਲੱਗਦਾ ਇੱਕ ਹਿਸਾਬ ਦਾ ਟੋਚਣ ਜਲੂਸ ਸੀ ਜੇ ਵਧੀਆ ਲੱਗਿਆ ਮੁੰਡੇ ਉਹ ਤਾਂ ਲਾਈਕ ਲੂਇਕ ਜ਼ਰੂਰ ਕਰ ਦਿਓ ਪਰ ਮੈਂ ਵੀ ਜਾਣਾ ਬਾਈ ਮੈਂ ਵੀ ਰੱਖਦਾ ਬਾਈ ਹੁਣ ਵੱਡੇ ਟਰਾਲੇ ਦਾ ਇੰਜਣ ਰੱਖਦਾ ਬਾਈ ਉਹਨੇ ਜੇ ਸੀ ਬੀ ਦਾ ਰੱਖਿਆ ਨਾ ਆਪਾਂ ਪੂਰਾ V12 ਇੰਜਣ ਵੱਡਾ ਉਹ ਰੱਖਦੇ ਹਾਂ ਹੁਣ ਇਹ 'ਚ ਅਤੇ ਮੈਨੂੰ ਦਿਓ ਇਜਾਜ਼ਤ ਬਾਈ ਉਹ ਫੇਰ ਆ ਗਿਆ ਫੇਰ ਆ ਗਿਆ ਪਰ ਉਹਦਾ ਟਰੈਕਟਰ ਨਹੀਂ ਚਲਾ ਕੇ ਦੇਖਿਆ ਮੈਂ ਯਾਰ ਰੁਕ ਜਾ ਟਰੈਕਟਰ ਆਪਣਾ ਇੱਥੇ ਖੜਾ ਇੱਕ ਵਾਰੀ ਨਾ ਬਾਈ ਉਹ ਆਉਂਦਾ ਪਿਆ ਚੈੱਕ ਕਰਿਓ ਉਹਨੂੰ ਕਿੰਨਾ ਖੁਸ਼ ਬਾਈ ਆ ਗਏ ਰੋਕਲਾ ਸਾਨੂੰ ਨਾ ਚੱਕ ਦੀ ਉਹ ਬਾਈ ਉਹ ਹਵਾ ਕਰਦਾ ਫਿਰ ਲਓ ਵੀ ਮੁੰਡਿਓ ਮੈਂ ਮਾਰ ਕੇ ਦੇਖਦਾ ਇਹਦੇ ਨਿਊ ਹਲੈਂਡ 'ਤੇ ਗੇੜੀ ਪਰ ਜੇ ਅੱਜ ਦਾ ਐਪੀਸੋਡ ਤੁਹਾਨੂੰ ਵਧੀਆ ਲੱਗਿਆ ਮੇਰੇ ਭਰਾ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਐਪੀਸੋਡ ਵਿੱਚ ਕਰਦੇ ਹਾਂ ਕੁਛ ਬਾਈ ਜਾਂ ਟਰੈਕਟਰ ਕੋਈ ਨਵਾਂ ਬਾਏ ਕਰਦੇ ਹਾਂ ਜਾਂ ਇਹਨੂੰ ਵੀ ਕੁਛ ਕਰਦੇ ਹਾਂ ਜਾਂ ਦੇਖਦੇ ਹਾਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕੀ ਕੀਤਾ ਜਾਵੇ ਅਤੇ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਐਪੀਸੋਡ ਵਿੱਚ ਰੱਬ ਰੱਖਾ ਯਾਰ